ਕਲਾ ਕਲਾ, ਕਿਉਂਕਿ ਮੈਨੂੰ ਪਤਾ ਮਾਹੌਲ ਥੋੜ੍ਹਾ ਜਿਹਾ ਗਾਣਿਆਂ ਦਾ ਜ਼ਿਆਦਾ ਹੁੰਦਾ, ਇਸ ਕਰਕੇ ਆਪਾਂ ਉੱਥੋਂ ਹੀ ਸ਼ੁਰੂ ਕਰਦੇ ਹਾਂ। ਸਾਡਾ ਇੱਕ ਨਵਾਂ ਗੀਤ ਰਿਲੀਜ਼ ਹੋਇਆ ਅੱਜ ਸ਼ਾਮ ਨੂੰ 5 ਵਜੇ, ਕੋਠੀ। ਕੋਈ ਨਹੀਂ ਕੋਈ ਨਹੀਂ, ਓਕੇ ਆਓ, ਕਮੈਂਟਰੀ 'ਤੇ ਕੀਤਾ ਉਹਨਾਂ ਨੇ, ਥੈਂਕ ਯੂ। ਸੋ ਉਸ ਤੋਂ ਪਹਿਲਾਂ ਮੀਆਂ ਬੀਬੀ ਦੀ ਨਿੱਕੀ ਨਿੱਕੀ ਲੜਾਈ, ਆ ਜਾਓ ਜੀ। ਅਮਨ ਧਾਲੀਵਾਲ, ਬਹੁਤ ਪਿਆਰੀ ਆਵਾਜ਼, ਇਹਦੇ 'ਤੇ ਬੜਾ ਬੋਝ ਸੀ, ਟੈਨਸ਼ਨ, ਮੈਂ ਇਹਨੂੰ ਦੱਸਿਆ ਨਹੀਂ ਵੀ ਮੈਂ ਆ ਰਿਹਾ। ਮੈਂ ਕਿਹਾ ਤੂੰ ਇਕੱਲੀ ਨੇ ਗਾਉਣਾ, ਤੇਰਾ ਸਨਮਾਨ ਹੋਣਾ ਉੱਥੇ, 4 ਕੁ ਗਾਣੇ ਤੂੰ ਗਾਉਣੇ ਆ। ਮੈਂ ਕਿਹਾ ਮੈਂ ਤਾਂ 18 ਨਹੀਂ ਆਊਂਗਾ। ਇਹਨੂੰ ਵਿਚਾਰੇ ਨੂੰ ਹੁਣ ਪਤਾ ਲੱਗਿਆ ਜਿਉਂ ਗਾਣੇ ਰਾਤ ਦੇ ਯਾਦ ਕਰਨ ਲੱਗੀ ਹੈ, ਕਿਉਂਕਿ ਟੈਨਸ਼ਨ ਪੈ ਜਾਂਦੀ ਹੈ। ਅਤੇ ਸੋ ਕੋਈ ਨਹੀਂ, ਕਲਾਕਾਰ ਐਂ ਹੁੰਦਾ, ਮੈਨੂੰ ਐਂ ਸੀ ਵੀ ਆਪਦੇ ਪਰਿਵਾਰ ਨੂੰ ਮੈਂ ਖੁਸ਼ੀ ਦੇਵਾਂ, ਕਿਉਂਕਿ ਮੇਰਾ ਮਜੀਸ਼ੀਅਨ ਪਰ ਪਿੱਛੇ ਉਤਰ ਜਾਂਦਾ ਮਹੀਨੇ ਦੇ ਵਿੱਚ ਹੀ, ਇੱਕ ਤਾਂ ਪ੍ਰੋਗਰਾਮ ਘੱਟ ਜਾਂਦੇ ਆ, ਇਹਨਾਂ ਦੇ ਘਰ ਵਾਲੀਆਂ ਲੜਨ ਲੱਗ ਜਾਂਦੀਆਂ ਕਿ ਕਮਾ ਕੇ ਲਿਆਓ, ਕਮਾ ਕੇ ਕਿੱਥੋਂ ਲਿਆਉਣ ਹੁਣ ਜਦੋਂ ਦਿਹਾੜੀਆਂ ਹੀ ਖੜ ਗਈਆਂ। ਸੋ ਮੀਆਂ ਬੀਵੀ ਦੀ ਕਹਾਣੀ ਨਿੱਕੀ ਨਿੱਕੀ ਗੱਲ 'ਤੇ ਕਰਾਂ, ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਤਾਂ ਘਰ ਦੇ ਵਿੱਚ ਨੋਕ ਝੋਕ ਸ਼ੁਰੂ ਹੋ ਜਾਂਦੀ ਹੈ। ਜੇ ਬੰਦਾ 2 ਮਿੰਟ ਘਰ ਵਾਲੀ ਕੋਲੇ ਬਹਿ ਗਿਆ, ਮਾਂ ਤੋਂ ਜ਼ਰਿਆ ਨਹੀਂ ਜਾਂਦਾ, ਮਾਂ ਫਿਰ ਮਿਹਣਾ ਮਾਰਦੀ ਮਿੱਠਾ ਜਾਵੇ, ਚੰਦਰਿਆ ਆਉਂਦਾ ਹੀ ਬਹੂ ਦਾ ਹੋ ਗਿਆ ਵੇ, ਭੁੱਲ ਗਿਆ ਮੈਨੂੰ। ਜੇ ਬੰਦਾ 2 ਮਿੰਟ ਮਾਂ ਕੋਲੇ ਬਹਿ ਗਿਆ ਤੇ ਫਿਰ ਘਰ ਵਾਲੀ ਨੇ ਮਿਹਣਾ ਮਾਰ ਦੇਣਾ, ਸਾਰੀ ਉਮਰ ਮਾਂ ਕੋਲੇ ਹੀ ਰਿਹਾ, ਕਦੇ ਸਾਡੇ ਕੋਲੇ ਵੀ ਬਹਿ ਜਾਇਆ ਕਰ। ਬੰਦਾ ਵਿਚਾਰਾ ਫੁੱਟਬਾਲ ਰੁੜ ਕੇ ਕਦੇ ਮਾਂ ਵੱਲ ਹੋ ਜਾਂਦਾ, ਕਦੇ ਘਰ ਵਾਲੀ ਵੱਲ ਹੋ ਜਾਂਦਾ, ਫਿਰ ਸੋਚਦਾ ਵੀ ਐਂ ਤਾਂ ਨਹੀਂ ਗੱਲ ਚੱਲਣੀ, ਰਿੜ ਰਿੜ ਕੇ ਘਸ ਜਾਂਗੇ ਸਾਰੀ ਉਮਰ। ਕਹਿੰਦਾ ਕਿਹਨੂੰ ਸਮਝਾਈਏ, ਫਿਰ ਸੋਚਦਾ ਮਾਂ ਨੂੰ ਤਾਂ ਸਮਝਾ ਨਹੀਂ ਸਕਦੇ, ਵੱਡੀ ਹੁੰਦੀ ਹੈ, ਘਰ ਵਾਲੀ ਨੂੰ ਕੋਸ਼ਿਸ਼ ਕਰਦੇ ਹੈ। ਸੋ ਘਰ ਵਾਲੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਬੜਾ ਪਿਆਰਾ ਗੀਤ ਹੈ, ਪਿੰਦਰ ਮਾਨ ਦਾ ਲਿਖਿਆ ਹੋਇਆ। ਸੋ ਆਸ ਕਰਦੇ ਪਸੰਦ, ਤੇਰੀ ਮਾਂ ਨੇ ਸ਼ੀਸ਼ਾ ਤੋੜਤਾ, ਖੋਲੀ ਸੁਰਮੇਦਾਨੀ, ਮਿਣਤਾ ਨਾ ਕਰਵੇ ਮੈਂ ਰੁੱਟ, ਇੰਨਾ ਕੁ ਹੋ ਜਾਂਦਾ ਮੇਰੇ ਹਜੇ ਕੰਨ ਬੋਲੇ ਹੋਏ ਪਏ ਜਾਂ ਅੱਜ ਤੰਗ ਬਹੁਤ ਹੋਈਦਾ। ਸੋ ਪੰਮਾ ਚੰਦੜ ਮੇਰਾ ਬਹੁਤ ਪਿਆਰਾ ਵੀਰ ਗੀਤਕਾਰ, ਉਹ ਵੀ ਸਾਡੇ ਨਾਲ ਪਹੁੰਚਿਆ। ਮਾਂ ਤੇਰੀ ਨੇ ਸ਼ੀਸ਼ਾ ਤੋੜਤਾ, ਖੋਲੀ ਸੁਰਮੇਦਾਨੀ, ਵੀ ਮਾਂ ਤੇਰੀ ਨੇ ਸ਼ੀਸ਼ਾ ਤੋੜਤਾ, ਸ਼ੀਸ਼ਾ ਤੋੜਤਾ, ਵੀ ਮਾਂ ਤੇਰੀ ਨੇ, ਮਾਂ ਤੇਰੀ ਨੇ ਸ਼ੀਸ਼ਾ ਤੋੜਤਾ, ਮਾਂ ਤੇਰੀ ਨੇ ਵੇ ਤੇਰੀ ਮਾਂ ਨੇ, ਮਾਂ ਤੇਰੀ ਨੇ ਸ਼ੀਸ਼ਾ ਤੋੜਤਾ, ਖਾਲੀ ਸੁਰਮੇ ਦਾਨੀ ਤੂੰ ਮਿੰਨਤਾ ਨਾ। ਗੱਲ ਸੁਣ ਲੈ ਮੇਰੀ, ਨਾ ਮੈਂ ਰੋਟੀ ਖਾਣੀ ਆ ਤੇ ਨਾ ਮੈਂ ਕਿਸੇ ਨੂੰ ਖਾਣ ਦੇਣੀ ਆ, ਜਿੰਨਾ ਚਿਰ ਮੇਰਾ ਸ਼ੀਸ਼ਾ ਤੇ ਸੁਰਮੇਦਾਨੀ ਨਹੀਂ ਲੈ ਕੇ ਦਿੰਦੇ। ਸੁਣ ਗਿਆ, ਜਾਂ ਮੈਂ ਰੋਟੀ ਨਹੀਂ ਖਾਣੀ ਮਿੰਨਤਾ ਨਾ, ਮੈਂ ਰੋਟੀ ਨਹੀਂ ਖਾਣੀ, ਮੈਂ ਰੋਟੀ ਨਹੀਂ ਖਾਣੀ ਮਿੰਨਤਾ ਨਾ ਕਰਵੇ। ਇੰਨਾ ਗੁੱਸਾ ਕਾ ਤੂੰ ਕਰ ਗਈ, ਕਾ ਤੂੰ ਕਰ ਗਈ, ਇੰਨਾ ਗੁੱਸਾ ਕਾ ਤੂੰ ਕਰ ਗਈ, ਬਣ ਵੀ ਜਾ ਸਿਆਣੀ ਰੋਟੀ ਖਾ ਲੈਣੀ, ਲੈ ਤੂੰ ਸ਼ੀਸ਼ਾ ਸੁਰਮੇਦਾਨੀ ਰੋਟੀ ਖਾ ਲੈ, ਲੈ ਤੂੰ ਸ਼ੀਸ਼ਾ ਸੁਰਮੇਦਾਨੀ ਰੋਟੀ ਖਾ ਲੈਣੀ। ਢੋਲਣਾ ਪਾਉਂਦੀ ਨੰਦ ਪਵਾੜੇ ਢੋਲਣਾ, ਖੁਸ਼ੀ ਘੱਟ ਤੂੰ ਹੜ ਢੋਲਣਾ ਪਾਉਂਦੀ ਨੰਦ ਪਵਾੜੇ ਢੋਲਣਾ, ਪਾਉਂਦੀ ਨੰਦ ਪਵਾੜੇ ਢੋਲਣਾ,
ਕਾ ਤੂੰ ਮੈਨੂੰ ਤਾੜ ਢੋਲਣਾ, ਕਾ ਤੂੰ ਮੈਨੂੰ ਤਾੜ ਢੋਲਣਾ, ਦੱਸ ਦੇ ਮੇਰੀ ਜਠਾਣੀ ਤੂੰ ਮੈਨੂੰ ਤਾਂ ਨਾ ਕਰ ਦੇ, ਜੇ ਮੈਂ ਰੋਟੀ ਨੀ ਖਾਣੀ ਮੈਨੂੰ ਤਾਂ, ਮੈਂ ਰੋਟੀ ਨੀ ਖਾਣੀ, ਮੈਂ ਰੋਟੀ ਨੀ ਖਾਣੀ ਮੈਨੂੰ ਤਾਂ ਨਾ ਕਰ ਦੇ, ਤਾਨੇ ਮੇਰੇ ਦਰਨਾ ਸਿੱਖ ਲੈ, ਹਾਂਜੀ ਹਾਂਜੀ ਕਰਨਾ ਸਿੱਖ ਲੈ, ਮੇਰੇ ਡਰਨਾ ਸਿੱਖ ਲੈ, ਹਾਂਜੀ ਹਾਂਜੀ ਕਰਨਾ ਸਿੱਖ ਲੈ, ਗਰਮੀ ਖਾ ਕੇ ਠਰਨਾ ਸਿੱਖ ਲੈ, ਉਹ ਗਰਮੀ ਖਾ ਕੇ ਠਰਨਾ ਸਿੱਖ ਲੈ, ਆਜੂ ਸੂਦ ਕਹਾਣੀ ਰੋਟੀ ਖਾ ਲੈ ਨੀ, ਲੈ ਦੁਸ਼ੀ ਸ਼ਸੁਰ ਮੇਦਾਨੀ ਰੋਟੀ ਖਾ ਲੈ, ਲੈ ਦੁਸ਼ੀ ਸ਼ਸੁਰ ਮੇਦਾਨੀ ਰੋਟੀ ਖਾ ਲੈ ਨੀ, ਕੋਰਸ ਮਾੜਾ ਜਿਹਾ ਚੱਕਰ ਕੋਰਸ ਮੁਖੜੇ ਤੋਂ ਰੰਗ ਰੂਪ ਲੈ ਗਿਆ, ਬੇ ਅਨਪੜਾਂ ਨਾਲ ਵਾਹ ਪੈ ਗਿਆ, ਮੁਖੜੇ ਤੋਂ ਰੰਗ ਰੂਪ ਲੈ ਗਿਆ, ਮੁਖੜੇ ਤੋਂ ਰੰਗ ਰੂਪ ਲੈ ਗਿਆ, ਵਿਚੋਲੇ ਦਾ ਵੀ ਇਹਦਾ ਬੇੜਾ ਬੈਠਾ, ਇਹਨੇ ਫਸਾਇਆ ਮੈਨੂੰ ਇਹਦੇ ਨਾਲ, ਕਹਿੰਦਾ ਮੁੰਡਾ ਬਹੁਤ ਸਿਆਣਾ ਏ, ਲੜਾਕਿਆਂ ਨਾਲ ਵਾਹ ਪਵਾ ਕੇ ਰੱਖਦਾ ਮੇਰਾ, ਅਕਲ ਦੀ ਇਹ ਨਹੀਂ ਹੈ, ਜਿਹੜੇ ਵਿਚੋਲੇ ਹੁੰਦੇ ਆ ਨਾ ਉਹ ਇੱਕ ਜਾਣੇ ਨੂੰ ਨਹੀਂ ਫਸਾਉਂਦੇ, ਦੋ ਜਾਣੇ ਨੂੰ ਫਸਾਉਂਦੇ ਹੁੰਦੇ ਆ, ਆਹ ਨਾਲ ਦੂਜਾ ਵੀ ਖੜਾ, ਇਹਦੀ ਵੀ ਬੇੜੀ ਡੋਬਤੀ, ਤੇਰੀਆਂ ਐਨਕਾਂ ਟੁੱਟ ਜਾਣ, ਤੇਰੇ ਗੰਜ ਪੈ ਜੇ, ਤੇਰੇ ਕਾਂ ਬਿੱਠਾਂ ਕਰਨ ਸਿਰ ਚ ਜੇ ਵਿਚੋਲੇ ਦੇ, ਆ ਜਾ ਪਵਾਲਾ, ਇੱਕ ਸ਼ਾਂਪ ਹੋਰ ਪਾਈ ਜਾਂਦਾ, ਇਹਨੇ ਵੀ ਨਹੀਂ ਮੈਨੂੰ ਦੱਸਿਆ ਕਿ ਕੈਨੇਡਾ ਤੋਂ ਆ ਗਏ, ਵਿਚੋਲੇ ਦਾ ਵੀ ਬੇੜਾ ਬਹਿ ਗਿਆ, ਵਿਚੋਲੇ ਦਾ ਚੋਲੇ ਦਾ ਵੀ ਬੇੜਾ ਬਹਿ ਗਿਆ, ਰੋਲ ਦਿੱਤੀ ਪਟਰਾਣੀ ਤੂੰ ਮੈਨੂੰ ਤਾਂ ਨਾ ਕਰ ਦੇ, ਜਾ ਮੈਂ ਰੋਟੀ ਨਹੀਂ ਖਾਣੀ, ਮੈਂ ਰੋਟੀ ਨਹੀਂ ਖਾਣੀ, ਜਾ ਮੈਂ ਰੋਟੀ ਨਹੀਂ ਖਾਣੀ ਮੈਨੂੰ ਤਾਂ ਨਾ ਕਰ ਦੇ, ਪਿੰਦਰ ਦੀ ਗੱਲ ਮੰਨ ਲੈ ਅੜੀਏ, ਪਿੰਦਰ ਦੀ ਗੱਲ ਮੰਨ ਲੈ ਅੜੀਏ, ਗੱਲ ਮੰਨ ਲੈ ਅੜੀਏ, ਐਵੇਂ ਬਹੁਤਾ ਸਿਰ ਨਾ ਚੜੀਏ, ਕਦੇ ਕਿਸੇ ਦੇ ਨਾਲ ਨਾ ਲੜੀਏ, ਉਹ ਕਦੇ ਕਿਸੇ ਦੇ ਨਾਲ ਨਾ ਲੜੀਏ, ਜਾਂਦੀ ਵਿਗੜ ਕਹਾਣੀ ਰੋਟੀ ਖਾ ਲੈ ਨੀ, ਰੋਟੀ ਡੱਫ ਲੈ ਨੀ, ਲੈ ਦੁਸ਼ੀ ਸ਼ਸੁਰ ਮੈਦਾਨੀ ਰੋਟੀ ਖਾ ਲੈ, ਲੈ ਦੁਸ਼ੀ ਸ਼ਸੁਰ ਮੈਦਾਨੀ ਰੋਟੀ ਖਾ ਲੈ ਨੀ, ਮੈਨੂੰ ਤਾਂ ਨਾ ਕਰੀਵੇ, ਉਹ ਰੋਟੀ ਖਾ ਲੈ ਨੀ, ਮੈਨੂੰ ਤਾਂ ਨਾ ਕਰੀਵੇ, ਉਹ ਰੋਟੀ ਖਾ ਲੈ ਨੀ, ਰੋਟੀ ਮੈਂ ਫਿਰ ਖਾਣੀ ਹੈ, ਰੋਟੀ ਤਾਂ ਮੈਂ ਖਾ ਲੂੰਗੀ ਜੇ ਬਾਲੀਆਂ ਮਿੰਤਾਂ ਨਹੀਂ।